ਫਾਜ਼ਿਲਕਾ ਦੇ ਸਿਵਲ ਹਸਪਤਾਲ ਦੀ ਸਟਾਫ ਨਰਸ ਦੇ ਪਰਸ ਦੇ ਵਿੱਚੋਂ 5700 ਰੁਪਏ ਹੋਈ ਚੋਰੀ। ਸਟਾਫ ਨਰਸ ਨੇ ਐਸਐਮਓ ਨੂੰ ਦਿੱਤੀ ਸੂਚਨਾ, ਐਸਐਮਓ ਨੇ ਬੁਲਾਈ ਪੁਲਿਸ, ਕਰ ਰਹੀ ਹੈ ਮਾਮਲੇ ਦੀ ਜਾਂਚ। ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਸਟਾਫ ਨਰਸ ਦੇ ਪਰਸ ਦੇ ਵਿੱਚੋਂ ਕਿਸੇ ਅਗਿਆਤ ਵਿਅਕਤੀ ਵੱਲੋਂ 5700 ਰੁਪਏ ਚੋਰੀ ਕਰ ਲਏ ਗਏ। ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਨਰਸ ਵੱਲੋਂ ਇਸ ਦੀ ਸੂਚਨਾ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਨੂੰ ਦਿੱਤੀ ਗਈ। ਸੀਨੀਅਰ ਮੈਡੀਕਲ ਅਫਸਰ ਵੱਲੋਂ ਇਸ ਦੀ ਸੂਚਨਾ थाना सिटी पुलिस को दी गई, जिस तो बाद थाना सिटी पुलिस मौके पर पहुंची। पुलिस वालों मामले की जांच की जा रही है। जानकारी देते हुए स्टाफ नर्स ने दसाया कि वह दफ्तर के तैनात से था, अचानक उसको कोई बाहर काम पै गया, जिसके चलते वह बाहर गई तो उसके गैर मौजूदगी के पर्स के किसी व्यक्ति वालों 5700 रुपए और जरूरी कागजात चोरी कर ले गए। जिस तो बाद उसके वालों आके जब देखा गया तो उसके पर्स के पैसे गायब सन। तो उसके वालों सीसीटीवी फुटेज देखी गई। सीसीटीवी फुटेज के पता चला कि किसी व्यक्ति वालों उसके पर्स के 5700 रुपए चोरी कर ले गए हैं। इस तो बाद सूचना सीनियर मेडिकल अफसर विकास गांधी को दी गई। विकास गांधी वालों इसकी सूचना थाना सिटी पुलिस को दी गई, जिस तो बाद पुलिस मौके पर पहुंची तो पुलिस वालों मामले की जाँच शुरू की गई। जांच अधिकारी ने कहा कि इस मामले की जाँच की जा रही है और जल्द ही चोरों का पता लगा के कार्रवाई की जाएगी। उधर इस घटना का पता चलन तो बाद आम आदमी पार्टी ट्रेड विंग के सैकटरी अरुण वधवा और सिविल अस्पताल के इंचार्ज असीम गिरधर भी मौके पर पहुंचे, जिन्हों वालों इस मामले की निंदा की गई और जल्द तो जल्द दोषियों के खिलाफ कार्रवाई का आश्वासन भी दिया गया। उधर स्टाफ नर्सा वालों भी इस मामले के कार्रवाई कर ड्यूटी के दौरान उन्होंने सुरक्षा मुहैया करवाने की मांग की जा रही है। ਤੁਸੀਂ ਕਿੱਥੇ ਕੰਮ ਕਰਦੇ ਹੋ ਜੀ? ਮੈਂ ਸਿਵਲ ਹਸਪੀਟਲ ਫਾਜ਼ਿਲਕਾ ਡਿਊਟੀ ਕਰਦੀ ਹਾਂ ਆਪਣੀ ਸਟਾਫ ਐਜ਼ ਅ ਸਟਾਫ ਨਰਸ। ਤੇ ਰਾਤ ਜੋ ਘਟਨਾ ਹੋਈ ਉਹ ਕੀ ਘਟਨਾ ਹੋਈ ਹੈ ਜੀ? ਸਰ ਮੇਰੇ ਕੋਲ ਰਾਤ ਨੂੰ 9:40 ਦੇ ਕਰੀਬ ਇੱਕ ਪੇਸ਼ੈਂਟ ਆਂਦਾ ਹੈ, ਏਐਨਸੀ ਪੇਸ਼ੈਂਟ, ਤੇ ਉਹ ਪੇਸ਼ੈਂਟ ਬਲੀਡ ਬਹੁਤ ਕਰ ਰਿਹਾ ਸੀ ਤੇ ਅਸੀਂ ਸਾਰੇ ਡਾਕਟਰ ਜਿਹੜੇ ਹੁਣ ਡਿਊਟੀ ਈਐਮਓ ਸੀ ਤੇ ਸਟਾਫ ਤੇ ਵਾਰਡ ਅਟੈਂਡੈਂਟ ਸਾਰੇ ਜਣੇ ਅਸੀਂ ਪੇਸ਼ੈਂਟ ਦੇਖਣ ਵਾਸਤੇ ਚਲੇ ਗਏ ਸੀ ਮਾਈਨਰ ਓਟੀ ਦੇ ਵਿੱਚ। उस दे करीब ना बाद च कोई आंदा है एमरजेंसी ड्यूटी रूम दे विच ते मेरे पर्स दे विच 5700 रुपए सी ते सर वो चोरी करके लै गए, नाल डॉक्टर दे भी कुछ समान सी ते उन दे नाल भी छेड़खानी कीती है रात नूं उन्होंने। इक किन्ने को बजे दे टाइम समा किन्ने को बजे दा सर? 9:50 दे करीब टाइम सी। ते ए घटना कोई सीसीटीवी च कैद होई है? हां जी सर, उंदी फुटेज पई है सर साडे कोल। जो इंसान की फुटेज है पता लगता है कौन है बंदा? सर नहीं, मैं जानती नहीं है, मतलब शक्ल देखी है पर जानती नहीं कौन है। किन्ने किन्ने जने इंसान से? दो तीन जने से। ਤੇ ਇਹ ਜੋ ਵਿੱਚ ਪੈਸੇ ਸੀ ਪਰਸ ਦੇ ਵਿੱਚ 5700 ਰੁਪਇਆ ਉਹ ਤੁਹਾਡਾ ਸੀ ਜਾਂ ਕਿਸੇ ਦਾ? ਜਾਂ ਹਸਪੀਟਲ ਦੀ ਫੀਸ? ਸਰਕਾਰੀ ਫੀਸ ਸੀ, ਐਮਐਲਸੀ ਤੇ ਪ੍ਰਾਈਵੇਟ ਬਲੱਡ ਬੈਂਕ ਦੀ ਫੀਸ ਸੀ ਸਰ। ਹੁਣ ਤੁਸੀਂ ਕੀ ਮੰਗ ਕਰਦੇ ਹੋ? ਸਰ ਮੈਂ ਇਹ ਮੰਗ ਕਰਨਾ ਚਾਹੁੰਦੀ ਹਾਂ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਤਾਂ ਕਿ ਸਾਡਾ ਸਟਾਫ ਤੇ ਅਸੀਂ ਮਤਲਬ ਸੇਫਲੀ ਡਿਊਟੀ ਕਰ ਸਕੀਏ ਆਪਣੀ ਐਮਰਜੈਂਸੀ ਡਿਊਟੀ ਸੀ। ਸਿਸਟਰ ਜਿਵੇਂ ਇਹਨਾਂ ਨੇ ਦੱਸਿਆ ਵੀ ਰਾਤ ਇਹ ਘਟਨਾ ਹੋਈ ਹੈ ਜੀ, ਹਾਂਜੀ ਸਰ, ਤੁਸੀਂ ਵੀ ਇੱਥੇ ਜੋਬ ਕਰਦੇ ਹੋ, ਤੁਸੀਂ ਸਾਰਾ ਸਿਸਟਮ ਸੰਭਾਲਦੇ ਹੋ, ਤੁਹਾਡਾ ਕੀ ਨਾਮ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਰ ਮੇਰਾ ਨਾਮ ਪਰਵੀਨ ਮੈਰੀ ਹੈ, ਮੈਂ ਵੀ ਇੱਥੇ ਐਜ਼ ਅ ਸਟਾਫ ਨਰਸ ਲੇਬਰ ਰੂਮ ਦੇ ਵਿੱਚ ਡਿਊਟੀ ਕਰਦੀ ਹਾਂ। ਸਰ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਵੀ ਇਹ ਜੇ ਇੰਸੀਡੈਂਸ ਹੋਇਆ ਜਿਹੜਾ, ਇਹ ਬਹੁਤ ਮਾੜਾ ਇੰਸੀਡੈਂਸ ਹੈ। ਦੇਖੋ ਸਰ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਬੇਨਤੀ ਕਰਾਂਗੇ ਆਪਣੇ ਹਸਪੀਟਲ ਮੈਨੇਜਮੈਂਟ ਨੂੰ ਵੀ ਔਰ ਜੋ ਵੀ ਇੱਥੋਂ ਦੇ ਮੰਨੇ ਪਰਮੰਨੇ ਇਨਸਾਨ ਨੇ ਜੋ ਸਾਡੀ ਪ੍ਰੋਟੈਕਸ਼ਨ ਵਿੱਚ ਬੈਠੇ ਨੇ, ਉਹਨਾਂ ਦੇ ਅੱਗੇ ਬਸ ਇਹ ਬੇਨਤੀ ਹੈ ਸਰ ਕਿ ਵੀ ਸਾਡੀ ਸੇਫਟੀ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਵੇ, क्योंकि असी अपना काम है ना सर बहुत ईमानदारी नाल और दिलो जानो असी करना चाहते हैं। ये हो ताई हो सकता सर जे साडी प्रोटेक्शन हो गए। सर हुण जिवें गुड़िया दा 5700 इहदा आपदा नहीं सी सर, ये होस्पिटल दी फीस सी। नाले मैं ये भी मंग करदी हाँ सर जी, बेनती भी करदी हाँ कि ये जी असी ये कुड़ी तो ना लिता जाए, ये तुसी मतलब होस्पिटल अपने आप जिवें भी अरेंज करो प्लीज़, ये मतलब बिटिया नहीं देगी जी। थैंक यू सर। ਜਿਵੇਂ ਇਹਨਾਂ ਨੇ ਦੱਸਿਆ ਵੀ ਸਾਨੂੰ ਸਿਕਿਉਰਿਟੀ ਦੀ ਲੋੜ ਹੈ, ਸਿਕਿਉਰਿਟੀ ਦੀ ਮੰਗ ਕਰ ਰਹੇ, ਕਿਸ ਤਰ੍ਹਾਂ ਦੀ ਸਿਕਿਉਰਿਟੀ ਦੀ ਮੰਗ ਕੀਤੀ ਜਾਂਦੀ ਹੈ? ਹਸਪੀਟਲ ਵਿੱਚ 24 ਸਿਕਿਉਰਿਟੀ ਤਾਂ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਫੀਮੇਲ ਸਟਾਫ ਨੂੰ ਕੋਈ ਪ੍ਰੋਬਲਮ ਨਾ ਆਵੇ। ਐਮਰਜੈਂਸੀ 'ਚ ਫੀਮੇਲ ਸਟਾਫ ਕੰਮ ਕਰਦਾ ਬਹੁਤ ਮੁਸ਼ਕਿਲ ਹੁੰਦੀ ਹੈ, ਜਿਹੜੇ ਦੂਸਰੇ ਤੱਤ ਹੁੰਦੇ ਨੇ ਅਨਨੋਨ ਲੋਕ ਆ ਕੇ ਵੀਡੀਓ ਬਣਾਉਂਦੇ ਨੇ ਜਾਂ ਗਲਤ ਗੱਲਾਂ ਗਲਤ ਅਪਸ਼ਬਦ ਸਟਾਫ ਫੀਮੇਲ ਸਟਾਫ ਨੂੰ ਬੋਲਦੇ ਨੇ ਅਤੇ ਬਹੁਤ ਮੁਸ਼ਕਿਲ ਆਉਂਦੀ ਹੈ ਡਿਊਟੀ ਕਰਨ ਵਿੱਚ। इस वास्ते सिक्योरिटी तो जरूर होनी चाहिए। मैं एसएमओ नू साहब नू कह दिता है, लिख के भी दे दिता है सी भी सारा स्टाफ ने अपने वालों लिख के दिता है भी सानू सिक्योरिटी जरूर प्रोवाइड कराई जाए, ताही असीं ड्यूटी कर पाने दे काबल होवांगे।
ਤੁਹਾਡਾ ਸ਼ੁਭ ਨਾਮ ਜੀ? ਨੀਲਮ ਚਾਵੜਾ। ਐਜ਼ ਏ ਜੀ ਵੇਟਰ ਸਾਡੇ ਐਮਰਜੈਂਸੀ ਦੇ ਵਿੱਚ ਮੈਡੀਕਲ ਆਫਿਸਰਸ ਤੇ ਸਟਾਫ ਨਰਸਿਸ ਤੇ ਬਾਕੀ ਟੀਮ ਐਮਰਜੈਂਸੀ ਦੀ ਰੂਟੀਨ ਦੀ ਤਰ੍ਹਾਂ ਕੰਮ ਕਰ ਰਹੀਆਂ ਸੀ ਤੇ ਉਦੋਂ ਇੱਕ ਪੇਸ਼ੈਂਟ ਆਇਆ ਕਿ ਉਹ ਪੇਸ਼ੈਂਟ ਨੂੰ ਚੈੱਕ ਕਰਨ ਦੇ ਵਾਸਤੇ ਉਹ ਮਾਈਨਰ ਓਟੀ ਦੇ ਵਿੱਚ ਗਏ ਹੈਗੇ ਨੇ। ਇੱਕ ਸਾਡਾ ਵਰਕਿੰਗ ਸਟੇਸ਼ਨ ਹੈ ਉੱਥੇ ਉਹਨਾਂ ਦੇ ਬੈਗ ਵਗੈਰਾ ਮੋਬਾਈਲ ਵਗੈਰਾ ਪਏ ਹੁੰਦੇ ਨੇ। ਕੋਈ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਉਹਨਾਂ ਨੇ ਧਿਆਨ ਰੱਖਿਆ ਇਸ ਚੀਜ਼ ਨੂੰ। ਉਹ ਆ ਕੇ ਵਰਕਿੰਗ ਸਟੇਸ਼ਨ 'ਤੇ ਉਹਨਾਂ ਨੇ ਦੇਖਿਆ ਕੀ ਚੀਜ਼ਾਂ ਹੈਗੀਆਂ ਨੇ। ਉਹਨਾਂ ਨੇ ਪਰਸ ਦੇ ਵਿੱਚੋਂ ਦੀ ਸਾਡੇ ਮੈਡੀਕਲ ਅਫਸਰ ਦੇ ਕੁਛ ਪੈਸੇ ਚੱਕੇ ਹੈਗੇ ਨੇ ਅਤੇ ਕੁਛ ਹੋਰ ਜ਼ਰੂਰੀ ਕਾਗਜ਼ਾਤ ਜਿਹੜੇ ਹੈਗੇ ਸੀ ਉਹ ਉਹਨਾਂ ਨੂੰ ਛੇੜਛਾੜ ਉਹਨਾਂ ਨਾਲ ਕੀਤੀ ਗਈ ਹੈ। ਇਸ ਸਿਲਸਿਲੇ ਦੇ ਵਿੱਚ ਅੱਜ ਜਿਵੇਂ ਸਾਡੇ ਕੋਲ ਇੱਥੇ ਸੀ ਸੀ ਟੀ ਵੀ ਕੈਮਰੇ ਵੀ ਲੱਗੇ ਹੋਏ ਨੇ, ਅਸੀਂ ਉਹਨਾਂ ਨੂੰ ਆ ਕੇ ਸਵੇਰੇ ਦੇਖਿਆ ਹੈਗਾ ਅਤੇ ਉਹ ਬੰਦੇ ਦੀ ਪਹਿਚਾਣ ਦੀ ਕੋਸ਼ਿਸ਼ ਕਰ ਰਹੇ ਹੈਗੇ ਹਾਂ। ਅਸੀਂ ਇਸ ਸਿਲਸਿਲੇ ਦੇ ਵਿੱਚ ਆਪਣੇ ਉੱਚ ਅਧਿਕਾਰੀਆਂ ਨੂੰ, ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਅਤੇ ਮਾਨਯੋਗ ਐਸ ਐਸ ਪੀ ਸਾਹਿਬ ਦੋਨਾਂ ਨੂੰ ਇੱਕ ਪੱਤਰ ਭੇਜਿਆ ਹੈਗਾ। ਉਹਨਾਂ ਨੇ ਇਮੀਡੀਏਟਲੀ ਸਾਡੇ ਹਲਕਾ ਦੇ ਐਮ ਐਲ ਏ ਸਾਹਿਬ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਇਨਫੋਰਮ ਕੀਤਾ। ਉਹਨਾਂ ਨੇ ਐਸ ਐਸ ਪੀ ਸਾਹਿਬ ਨੂੰ ਇਨਫੋਰਮ ਕਰਕੇ ਨਾਲ ਹੀ ਆਪਣੀ ਟੀਮ ਭੇਜੀ ਹੈਗੀ ਹੈ। ਆਪਣੇ ਐਮ ਐਲ ਏ ਸਾਹਿਬ ਨੇ ਵੀ ਟੀਮ ਭੇਜੀ ਹੈ ਅਤੇ ਸਾਡੇ ਐਸ ਐਸ ਪੀ ਸਾਹਿਬ ਨੇ ਵੀ ਆਪਣੀ ਪੁਲਿਸ ਪ੍ਰਸ਼ਾਸਨ ਪੁਲਿਸ ਪਾਰਟੀ ਦੀ ਟੀਮ ਭੇਜੀ ਹੈ। ਉਹਨਾਂ ਨੇ ਆ ਕੇ ਸਾਰਾ ਇੱਥੇ ਮੌਕਾ ਦੇਖਿਆ ਹੈਗਾ। ਸੀ ਸੀ ਟੀ ਵੀ ਫੁਟੇਜ ਉਹਨਾਂ ਨੂੰ ਦਿਖਾਈ ਹੈਗੀ, ਉਹ ਲੈ ਕੇ ਵੀ ਗਏ ਨੇ ਨਾਲ। ਸਾਡੇ ਜਿਹੜੇ ਸਟਾਫ ਰਾਤੀ ਡਿਊਟੀ 'ਤੇ ਸੀ ਉਹਨਾਂ ਨੂੰ ਆ ਕੇ ਉਹਨਾਂ ਦੇ ਬਿਆਨ ਲਿੱਤੇ ਹੈਗੇ ਨੇ, ਰਿਟਰਨ 'ਚ ਲਿੱਤੇ ਹੈਗੇ ਨੇ ਅਤੇ ਉਹਦੇ ਉੱਪਰ ਜਿਹੜੀ ਕਾਰਵਾਈ ਚੱਲ ਰਹੀ ਹੈਗੀ ਹੈ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈਗਾ ਕਿ ਤੁਹਾਨੂੰ ਐਮਰਜੈਂਸੀ ਦੇ ਵਿੱਚ ਸੁਰੱਖਿਆ ਦਿੱਤੀ ਜਾਊਗੀ, ਦੋ ਬੰਦੇ ਸਵੇਰੇ ਅਤੇ ਦੋ ਬੰਦੇ ਰਾਤ ਨੂੰ, ਜਿਹਦੇ ਵਾਸਤੇ ਸਾਡੇ ਕੋਲ ਉਹਨਾਂ ਨੇ ਕਮਰੇ ਦੀ ਮੰਗ ਕੀਤੀ ਹੈ। ਉਹ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਉਹਨਾਂ ਨੂੰ ਅੱਗੇ ਫਰਦਰ ਕਾਰਵਾਈ ਕਰਦੇ ਹਾਂ। ਥੈਂਕ ਯੂ ਸਰ। ਸਰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਰਾਤ ਕੋਈ ਲੇਡੀਜ਼ ਹੈਗੀ ਆ, ਉਹਨਾਂ ਨੇ ਕੋਈ ਪੈਸੇ ਪੂਸੇ ਕੋਈ ਕੱਢੇ ਹੈ। ਅਸੀਂ ਫਿਲਹਾਲ ਹੋਸਪਿਟਲ ਪਹੁੰਚੇ, ਉਹ ਹੋਸਪਿਟਲ ਫਾਜ਼ਿਲਕਾ ਪਹੁੰਚੇ ਹਾਂ। ਇਹਨਾਂ ਜਿਹੜਾ ਪੀੜ ਦੇ ਇਹਨਾਂ ਦਾ ਬਿਆਨ ਲਿਖ ਕੇ ਅਗਲੀ ਕਾਰਵਾਈ ਕਰ ਰਹੇ ਹਾਂ। ਜਿਹੜਾ ਤੁਸੀਂ ਇਹਨਾਂ ਦਾ ਬਿਆਨ ਲੈ ਰਹੇ ਹੋ, ਜਿਹੜੇ ਪੈਸੇ ਕੱਢੇ ਨੇ, ਕੋਈ ਸੀ ਸੀ ਟੀ ਵੀ ਫੁਟੇਜ ਜਾਂ ਕੋਈ ਬੰਦਿਆਂ ਦੀ ਪਛਾਣ ਹੋਈ? ਫਿਲਹਾਲ ਅਸੀਂ ਪਹੁੰਚੇ ਹਾਂ, ਇਹਨਾਂ ਕੋਲ ਲਵਾਂਗੇ ਫੋਟੋ, ਸੀ ਸੀ ਟੀ ਵੀ ਫੁਟੇਜ ਲਵਾਂਗੇ। ਅਸੀਂ ਆਪ ਵੀ ਚੈੱਕ ਕਰਾਂਗੇ, ਜੋ ਵੀ ਦੋਸ਼ੀ ਹੋਇਆ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕਰਾਉਂਗੇ। ਇੱਥੇ ਸਾਨੂੰ ਬੁਲਾਇਆ ਗਿਆ ਸੀ ਐਸ ਐਮ ਓ ਸਾਹਿਬ ਵੱਲੋਂ ਅਤੇ ਪੂਰੇ ਐਮਰਜੈਂਸੀ ਵਾਰਡ ਦੇ ਸਟਾਫ ਵੱਲੋਂ। ਰਾਤ ਇੱਥੇ ਇੱਕ ਘਟਨਾ ਵਾਪਰੀ ਹੈ ਕਿ ਜਿਹਦੇ ਵਿੱਚ ਨਰਸ ਜਿਹੜੇ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੇ ਡਿਊਟੀ ਕਰ ਰਹੇ ਸੀਗੇ, ਉਹਨਾਂ ਦੇ ਪਰਸ ਦੇ ਵਿੱਚੋਂ 5700 ਰੁਪਇਆ ਨਕਦ ਜੋ ਕਿ ਕਿਸੇ ਅਣਪਛਾਤੇ ਬੰਦੇ ਨੇ ਨਿਕਾਲ ਲਏ ਨੇ, ਜਿਹਦੇ ਵਿੱਚ ਪਰਸ ਦੇ ਵਿੱਚ ਕੁਛ ਹੋਰ ਸਰਕਾਰੀ ਹੋਸਪਿਟਲ ਦੇ ਕੁਛ ਡਾਕੂਮੈਂਟ ਵੀ ਸੀ। ਅਤੇ ਉਹਦੀ ਜਿਹੜੀ ਘਟਨਾ ਉਹ ਸਾਰੀ ਸੀ ਸੀ ਟੀ ਵੀ ਕੈਮਰੇ 'ਚ ਕੈਦ ਹੈ ਜੀ। ਅਤੇ ਅਸੀਂ ਇੱਥੇ ਪਹੁੰਚ ਕੇ ਆਪਣੇ ਇੱਥੋਂ ਦੇ ਜ਼ਿਲ੍ਹਾ 'ਚ ਅਫਸਰ ਪੁਲਿਸ ਪ੍ਰਸ਼ਾਸਨ ਦੇ ਉਹਨਾਂ ਬੁਲਾਇਆ ਸੀਗਾ, ਉਹ ਮੌਕੇ ਦੇ ਸਾਰੀ ਇੱਥੇ ਇਨਵੈਸਟੀਗੇਸ਼ਨ ਕਰ ਗਏ ਹੈ। ਜਿਹਨਾਂ ਨਾਲ ਘਟਨਾ ਲੱਭ ਰਹੀ ਉਹਨਾਂ ਦੇ ਬਿਆਨ ਵੀ ਹੋ ਗਏ ਹੈ ਜੀ। ਉਹਨਾਂ 'ਚ ਹੁਣ ਪੁਲਿਸ ਜਿਹੜੀ ਹੈ ਪ੍ਰਸ਼ਾਸਨ ਨੂੰ ਅਸੀਂ ਮੰਗ ਕੀਤੀ ਹੈ ਵੀ ਜੋ ਵੀ ਹੈ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ, ਜੋ ਬੰਦੇ ਨੇ ਉਹਨਾਂ ਨੂੰ ਟਰੇਸ ਕੀਤਾ ਜਾਵੇ ਅਤੇ ਉਹਨਾਂ 'ਤੇ ਕਾਰਵਾਈ ਜੋ ਬਣਦੀ ਉਹ ਬਣਾਈ। ਕੀ ਅਜਿਹੀਆਂ ਘਟਨਾ ਰੋਕਣ ਵਾਸਤੇ ਕੋਈ ਇੱਥੇ ਪੁਲਿਸ ਲਵਾਉਣ ਦਾ ਪ੍ਰਬੰਧ ਕਰਾਇਆ ਜਾ ਰਿਹਾ ਜਾਂ ਕੀਤਾ ਜਾਏਗਾ? ਅੱਜ ਇਸ ਘਟਨਾ ਨੂੰ ਰੋਕਣ ਵਾਸਤੇ ਐਸ ਐਮ ਓ ਸਾਹਿਬ ਵੱਲੋਂ ਇੱਕ ਲੈਟਰ ਇਸ਼ੂ ਕਰ ਦਿੱਤੀ ਗਈ ਹੈ ਐਸ ਐਸ ਪੀ ਸਾਹਿਬ ਨੂੰ ਵੀ ਕਿ ਸਾਨੂੰ ਹੁਣ ਸਾਨੂੰ ਉਹਨਾਂ ਨੇ ਤਿੰਨ ਟਾਈਮ 'ਤੇ ਦੋ ਪੁਲਿਸ ਵਾਲੇ ਜੋ ਇੱਥੇ ਰਹਿਣਗੇ ਜੀ ਡਿਊਟੀ ਦੇਣਗੇ ਐਜ਼ ਏ ਸਿਕਿਉਰਿਟੀ, ਔਰ ਦੋ ਬੰਦੇ ਰਾਤ ਨੂੰ ਸਿਕਿਉਰਿਟੀ ਪਰਪਰਪਜ਼ ਵਾਸਤੇ ਇੱਥੇ ਰਹਿਣਗੇ। ਅਤੇ ਜਿਹਦੇ ਕਰਕੇ ਅਸੀਂ ਮਤਲਬ ਸਟਾਫ ਨਰਸਿੰਗ ਦਾ ਇਹਨਾਂ ਦਾ ਪੂਰਾ ਧਿਆਨ ਰੱਖਿਆ ਜਾਏਗਾ ਵੀ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕੋਈ ਹੋਰ ਇਹੋ ਜਿਹੀ ਹਸਤਤ ਨਾ ਹੋ ਸਕੇ। ਥੈਂਕ ਯੂ ਸਰ। ਸਿਵਲ ਹੋਸਪਿਟਲ ਦੀ ਤਰਫੋਂ ਸਾਨੂੰ ਮੈਸੇਜ ਮਿਲਿਆ ਜਿਹੜਾ ਕਿ ਐੱਮ ਐੱਲ ਏ ਸਾਹਿਬ ਨੂੰ ਵੀ ਮੈਸੇਜ ਮਿਲਿਆ ਸੀਗਾ। ਐੱਮ ਐੱਲ ਏ ਸਾਹਿਬ ਦਾ ਫੋਨ ਆਉਣ 'ਤੇ ਐਡਵੋਕੇਟ ਅਸੀਮ ਗਿੱਲਰ ਜੀ ਅਤੇ ਮੇਰੀ ਡਿਊਟੀ ਲਗਾਈ, ਅਸੀਂ ਫੌਰੀ ਤੌਰ 'ਤੇ ਹੋਸਪਿਟਲ ਆਏ ਜਿਹੜਾ ਕਿ ਰਾਤ ਨੂੰ ਹਾਦਸਾ ਵਾਪਰਿਆ ਕਿ ਇੱਕ ਸਟਾਫ ਨਰਸ ਦੇ ਪਰਸ ਦੇ ਵਿੱਚੋਂ ਪੈਸੇ ਨਿਕਲਣਾ। ਇਹਦੀ ਜਾਣਕਾਰੀ ਐੱਸ ਐੱਸ ਪੀ ਸਾਹਿਬ ਨੂੰ ਵੀ ਦੇ ਦਿੱਤੀ ਗਈ ਹੈ ਅਤੇ ਐੱਸ ਐੱਸ ਪੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਫੌਰੀ ਤੌਰ 'ਤੇ ਡੀ ਐੱਸ ਪੀ ਸਾਹਿਬ ਨੂੰ ਇੱਥੇ ਭੇਜਿਆ। ਐੱਸ ਐੱਚ ਓ ਸਾਹਿਬ ਵੀ ਆਏ, ਕਾਰਵਾਈ ਕਰ ਰਹੇ ਹਾਂ, ਸੀ ਸੀ ਟੀ ਵੀ ਕੈਮਰੇ ਸਾਰਾ ਕੈਦ ਹੈ, ਜਿੰਨੇ ਪਰਸ 'ਚੋਂ ਪੈਸੇ ਕੱਢਿਆ ਜਾਂ ਕਿ ਕਾਰਵਾਈ ਪੂਰੀ ਕਰ ਲਿੱਤੀ ਜਾਏਗੀ। ਅਤੇ ਲੇਕਿਨ ਜੋ ਫੌਰੀ ਤੌਰ 'ਤੇ ਜਿਹੜਾ ਕਿ ਐੱਸ ਐੱਸ ਪੀ ਸਾਹਿਬ ਨੇ ਸਾਡੀ ਸੁਣਵਾਈ ਕੀਤੀ ਹੈ, ਡੀ ਐੱਸ ਪੀ ਸਾਹਿਬ ਨੇ ਸਾਡੀ ਸੁਣਵਾਈ ਕੀਤੀ ਹੈ ਅਤੇ ਅਸੀਂ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਕਰਨ ਵਾਸਤੇ ਮੰਗ ਕੀਤੀ ਸੀ ਐੱਸ ਐੱਮ ਓ ਸਾਹਿਬ ਨੇ, ਜਿਹੜਾ ਕਿ ਫੌਰੀ ਤੌਰ 'ਤੇ ਉਹਨਾਂ ਨੇ ਸਿਕਿਉਰਿਟੀ ਦੀ ਵਾਸਤੇ ਪਰਪਜ਼ ਵਾਸਤੇ ਲਗਾ ਤੇ ਗਏ ਨੇ ਬੰਦੇ, ਜਿਹੜੇ ਕਿ ਸਵੇਰੇ ਵੀ ਬੰਦੇ ਇੱਥੇ ਹੋਣਗੇ ਅਤੇ ਰਾਤ ਦੇ ਟਾਈਮ 'ਤੇ ਵੀ ਦੋ ਬੰਦੇ ਇੱਥੇ ਡਿਊਟੀ ਦੇਣਗੇ। ਇਹ ਜੋ ਘਟਨਾ ਵਾਪਰੀ ਇਹਦੇ ਵਾਸਤੇ ਪੁਲਿਸ ਕੋਲ ਅੱਗੋਂ ਕਿਸ ਤਰ੍ਹਾਂ ਦੀ ਕਾਰਵਾਈ ਕਰਾਈ ਜਾ ਰਹੀ ਹੈ?
देखो घटना वापरी है, सीसीटीवी कैमरे विच दो तीन बंदियां दी फुटेज है, उन्हें ते कार्रवाई पूरी की जाएगी। एसएचओ साहब इतों अपने बयान वगैरह देख के लै गए ने, मौका देख गए ने, सीसीटीवी कैमरे जिहड़ी फुटेज आई ने वह भी देख गए ने। असी बकायदा पूरी मांग की एसएचओ साहब वालों, तो असी कार्रवाई साढ़े पूरी कराई जाए, पूरी कार्रवाई करा जाए। थैंक यू।